ਲੋਕ ਸਭਾ ਹਲਕਾ ਗੁਰਦਾਸਪੁਰ ਵਿਖੇ ਪੰਜਾਬ ਦੀ ਹੌਟ ਸੀਟ ਹੋਣ ਦੀ ਵਜ੍ਹਾ ਨਾਲ ਭਾਜਪਾ ਕਿਸੇ ਵੀ ਵਰਗ ਨੂੰ ਪਿੱਛੇ ਛੱਡਣ ਦੇ ਮੂਡ ਵਿੱਚ ਨਹੀਂ ਹੈ। ਜਿਸ ਦੇ ਚਲਦੇ ਜਿੱਥੇ ਸੰਨੀ ਦਿਓਲ ਵੱਲੋਂ ਹਲਕੇ ਦੀਆਂ ਵੱਖ ਵੱਖ ਥਾਵਾਂ ਤੇ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਭਾਜਪਾ ਦੇ ਦਿੱਗਜ ਆਗੂਆਂ ਵੱਲੋਂ ਵੀ ਸੰਨੀ ਦਿਓਲ ਪੱਖੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜਿਸ ਦੇ ਚਲਦੇ ਫੌਜ ਦੇ ਸਾਬਕਾ ਜਨਰਲ ਵੀਕੇ ਸਿੰਘ ਵੱਲੋਂ ਸੰਨੀ ਦਿਓਲ ਦੇ ਪਿਤਾ ਦੇ ਨਾਲ ਪਠਾਨਕੋਟ ਵਿਖੇ ਸਾਬਕਾ ਫੌਜੀ ਨੂੰ ਸੰਬੋਧਨ ਕੀਤਾ ਗਿਆ ਅਤੇ ਉਹਨਾਂ ਦੀਆਂ ਸਮੱਸਿਆ ਬਾਰੇ ਜਾਣਿਆ ਗਿਆ। ਲੋਕ ਸਭਾ ਚੋਣਾਂ ਦੇ ਚਲਦੇ ਸਾਬਕਾ ਫੌਜੀ ਦੇ ਨਾਲ ਰੂਬਰੂ ਹੋਣ ਪਹੁੰਚੇ ਭਾਜਪਾ ਉਮੀਦਵਾਰ ਸੰਨੀ ਦਿਓਲ ਦੇ ਪਿਤਾ ਧਰਮਿੰਦਰ ਸਿੰਘ ਨਾਲ ਜਦ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਹਲਕੇ ਦੀ ਸੇਵਾ ਕਰਨ ਦੇ ਲਈ ਗੁਰਦਾਸਪੁਰ ਆਏ ਹਨ ਅਤੇ ਲੋਕਾਂ ਦੀ ਸੇਵਾ ਕਰਨਗੇ। ਉਹਨਾਂ ਕਿਹਾ ਕਿ ਉਹ ਸੇਵਾ ਕਰਨ ਆਏ ਹਨ, ਪੈਸੇ ਕਮਾਉਣ ਨਹੀਂ ਆਏ। ਮੈਂ ਆਪਣੇ ਇਰਾਦੇ ਸੇ ਚਲਤਾ ਹੂੰ, ਕੌਣ ਮਾਇਕਾ ਲਾਲ ਮੁਝੇ ਗੁਮਰਾਹ ਕਰ ਦੇਗਾ? ਜੋ ਮੇਰੇ ਮਨ ਮੇ ਮੇਰੀ ਆਤਮਾ ਕਹਤੀ ਹੈ ਵੋ ਕਰਤਾ ਹੂੰ। ਮੈਂ ਯਹਾਂ ਕੀ ਵੀ ਨਹੀਂ ਸੁਣਤਾ, ਆਪਣੀ ਆਤਮਾ ਕੀ ਸੁਣਤਾ ਹੂੰ। ਮੇਰੀ ਆਤਮਾ ਨੇ ਕਿਹਾ ਕਿ ਚੱਲ ਧਰਮਿੰਦਰ, ਆ ਗਏ ਆਪ ਦੇਸ਼ ਕੀ ਸੇਵਾ ਕੇ ਲਈ? ਹਾਂ ਜੀ ਹਾਂ, ਦੇਸ਼ ਸੇਵਾ ਔਰ ਕਿਆ, ਸੱਤਾ ਕੇ ਲੀਏ ਮਾਲ ਬਣਾਨੇ ਨਹੀਂ ਆਏ ਹਮ ਸਾਹਿਬ। ਵਹੀ ਵੋ ਪੋਲੀਟੀਸ਼ੀਅਨ ਨਹੀਂ ਹੈ ਹਮ ਸਾਹਿਬ। ਦੂਜੇ ਪਾਸੇ ਸਾਬਕਾ ਸੈਨਿਕਾਂ ਦੇ ਨਾਲ ਰਾਬਤਾ ਕਾਇਮ ਕਰਨ ਪਹੁੰਚੇ ਫੌਜ ਦੇ ਸਾਬਕਾ ਜਨਰਲ ਵੀਕੇ ਸਿੰਘ ਕੋਲੋਂ ਖੰਨਾ ਵਿਖੇ ਰਾਹੁਲ ਗਾਂਧੀ ਕੋਲੋਂ ਸੈਮ ਪਿਤਰੋਦਾ ਦੇ ਦਿੱਤੇ ਬਿਆਨ ਤੇ ਮੁਆਫੀ ਮੰਗਣ ਦੇ ਸਵਾਲ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਮੁਆਫੀ ਮੰਗਣ ਦੇ ਨਾਲ ਕੰਮ ਨਹੀਂ ਚੱਲੇਗਾ। ਰਾਫੇਲ ਡੀਲ ਤੇ ਵਿਰੋਧੀ ਧਿਰ ਵੱਲੋਂ ਘੇਰੇ ਜਾਣ ਦੇ ਸਵਾਲ ਤੇ ਬੋਲਦੇ ਹੋਏ ਉਹਨਾਂ ਕਿਹਾ ਕਾਂਗਰਸ ਵੱਲੋਂ ਹਵਾ 'ਚ ਗੱਲਾਂ ਕੀਤੀਆਂ ਜਾ ਰਹੀਆਂ ਹਨ ਜਿਨ੍ਹਾਂ ਦਾ ਜਵਾਬ ਦੇਣਾ ਉਹ ਜ਼ਰੂਰੀ ਨਹੀਂ ਸਮਝਦੇ। 8 ਦਿਨ ਤੱਕ ਉਸ ਪਰ ਕੋਈ ਐਕਸ਼ਨ ਨਹੀਂ ਲਿਆ, ਬਲਕਿ ਜੋ ਪਤਾ ਚੱਲਾ ਹੈ ਮੈਂ ਉਸ ਮਾਮਲੇ ਕੋ ਦਬਾਨੇ ਕੀ ਕੋਸ਼ਿਸ਼ ਕੀ ਗਈ ਹੈ। ਯੇ ਦਿਖਾਤਾ ਹੈ ਕਿ ਸਰਕਾਰ ਕਾ ਚਰਿੱਤਰ ਕਿਆ ਹੈ ਔਰ ਇਸ ਲਈ ਮੈਂ ਤੋ ਇਹ ਅਪੀਲ ਕਰੂੰਗਾ ਕਿ ਐਸੀ ਸਰਕਾਰ ਕੋ ਉਖਾੜ ਫੇਂਕ ਦੇਣਾ ਚਾਹੀਏ।